सारे नूं तुहाडा सारे दा वेलकम है जी मेरे चैनल संदीप खेल दे। अज दी जिहड़ी अपनी लुक है मैं तुहाडे नाल शेयर करूँगी जी, बहुत ज़्यादा सौखी लुक तुसीं करवा चौथ ते क्रिएट कर सकते हो, जां कोई विआह आ रिहा उत्ते क्रिएट कर सकते हो, जां दिवाली ते। वैसे तो विआहां दा सीज़न भी जिहड़ा स्टार्ट हो गया। मैं तुहानूं दसना चाहुंदी हां जी वी इह वाली तुसीं वीडियो उहनां नाल फुल देखो, जेकर तुहानूं बिल्कुल भी मेकअप नहीं ना करना आउंदा तां वी तुसीं इस लुक नूं क्रिएट कर लोगे। इहदे विच ना आपां आईलैशेज़ दा यूज़ कीता, ना आपां इह हैगा वी आपां इह ब्राउन आईज़ बनाईआं ने, इहदे विच आपां नूं ब्राउन पैनसिल दी जां इस तरह दी कोई खास प्रोडक्ट दी लोड़ है। बिल्कुल सौखे तरीके ना मेकअप यह किया, तो कोई मैं थोड़ा दसूँगी भी किहड़ियां किहड़ियां चीज़ां नूं तुसीं अवॉइड कर सकते हो, जां किहड़ियां चीज़ां दी जगह तुसीं किहड़ी चीज़ यूज़ कर सकते हो। बहुत ज़्यादा सौखी लुक है जी, बिल्कुल बरीक बरीक तरीके ने मैं तुहानू यह मेकअप है जिहड़ा डिटेल दे विच वीडियो बनाई है। यह मेकअप लुक नूं जिहड़ा क्रिएट करन वास्ते देखण वास्ते जेकर तुहानू सोहणी लगी जी मेकअप लुक, वैसे तुसीं देख ही लई आ तां वीडियो नूं जिहड़ा फुल देख सकदे हो। चलो जी फिर आपां मेकअप करना जिहड़ा स्टार्ट करदे आ। उस तों पहलां प्लीज़ मेरी वीडियो नूं लाइक ते शेयर जरूर कर दिया करो जेकर तुहानू मेरी वीडियोज़ वधिया लगदियां ने। लो जी मेकअप करना स्टार्ट कर दें, उस तो पहला मैं तुहानू पुछना चाहूँगी भी तुहानू लग रहा मेरे फेस पर किन्ना कि ज़्यादा फर्क लग रहा, ग्लो लग रही है मेरे फेस पर। मैं रात ने एक हर्बल फेशियल बहुत वधिया ट्राई किया, तो मैंने ये रिजल्ट बहुत वधिया मिले। मैं पहला तो वीडियो बनाने लगी सी पर बहुत ज़्यादा लेट हो गया इस करके वीडियो नहीं बना सकी, तो मैं जरूर तुहाडे नाल शेयर करूँगी। इन्नी ज़्यादा फेस पर ग्लो आ गई है ना, तो बहुत ज़्यादा फेस है जिहड़ा ब्राइट हो गया, तो बहुत ज़्यादा जिवें आपां कहिंदे वी लाइटन जिहा फेस हो जांदा, बिल्कुल हल्का हल्का जिहा महसूस होण लग गया ना आपां नूं फेस, उस तरह हो गया। मैं कोशिश करूँगी तुहाडे नाल शेयर करन दी, फेशियल जरूर जरूर जरूर। चलो जी आपां कंसीलर नाल आईज़ सैट कर लैने। इत्थे जिहड़ा इह मेकअप दे विच सब तो पहला मैं आईज़ तो मेकअप स्टार्ट करूँगी, चाहे तुसीं फेस तो स्टार्ट कर सकदे हो, पहला फेस का बेस बना लो चाहे आईज़ मेकअप कर लो। आईज़ के कंसीलर नूं आपां जिहड़ा ब्यूटी ब्लैंडर की मदद नाल है सैट कर लेंगे, दूजी आई ते भी आप इस तरह सैट कर लेंगे। सो हुण आप इस तरह जिहड़ा ब्लेंडिंग ब्रश की मदद ना मेकअप नहीं करा, वैसे मेरा यह मेकअप वाला ब्रश जिहड़ा मैं धोता सी क्लीन किया सीगा ते गिला हो चुक्या। आप फ्लैट ब्रश का यूज़ करा तो थोनू भी सारे ईजी हो जाए मेकअप करना, क्योंकि फ्लैट ब्रश सारे को हुंदा ते ब्लेंडिंग ब्रश इन्ना ईजीली लोकल मार्केट चो नहीं मिलता, आपां नूं ऑनलाइन मंगवाना पैंदा। आप लवेंगे जी कॉफी जिहा कलर यानी कि ब्राउन जिहा कलर, तो फ्लैट ब्रश से ला के जी अपनी ये आईलिड होंगी है ना, मैं तुहानू बिल्कुल भी वीडियो फास्ट नहीं की क्योंकि करवा चौथ कल नूं ही है, तो मैं फटाफट है जी तुसीं यकीन नहीं मन्ना शाम को 5 बजे ये वीडियो एडिट कर रही है, तो तुहाडे तक ये वीडियो मैं पहुँचानी है भी तुहाडी हैल्प हो सके, तो तुसीं जी ये वीडियो है जी लुक है सॉरी लुक है जी क्रिएट कर सको। तो मैं वीडियो बिल्कुल फास्ट नहीं की, ध्यान ना तुसीं देख लो। देखो इस तरह तुसीं आईलिड दे है ना जिहड़ा फ्लैट ब्रश की मदद ना ब्राउन कलर नूं लगा लेना है जितों तक अपनी आईलिड होंगी है। उस तो बाद दूजी आई पर भी आप इस तरह मेकअप करा, पहले आप एक आई पर मेकअप जरा कर लें, तो बाकी उस तो बाद आप फ्लैट ब्रश ही दूजा लवेंगे, क्लीन फ्लैट ब्रश दूजा लेंगे, चाहे तुम वो सेम भी है उन्होंने झाड़ के ब्रश में क्लीन करके थोड़ा यूज़ कर सकते हो। ये दोनों कलर लवेंगे आप जी मैं लै रही हूँ ता जो थोड़ा ऑरेंज जहाँ ज़्यादा ना कलर लगे भी थोड़ा लाइट जहा लगे कलर। उस तो बाद आप देखो जी क्रीज अपनी उत्थे आप कलर ब्लेंड करते होंगे है ना, तो उत्थे हल्का हल्का नहीं फैल रूगा कलर, कोई गल नहीं आप थोड़ी एडजस्टमेंट कर लेंगे क्योंकि आप ब्लेंडिंग ब्रश का यूज़ नहीं कर रहे, तो आप फ्लैट ब्रश की मदद नाल ही है जिहड़ा आईज़ की लुक क्रिएट कर रहे हैं। थोड़ा बहुत इधर उधर हो जूगा आई शैडो तो आप फिंगर की मदद ना क्लीन कर सकते हैं, थोड़ी जी फिनिशिंग दे सकते हैं। सो क्रीज़ के उपर चंगी तरह आप फ्लैट ब्रश की मदद ना जिहड़े दोनों कलर लेते से उन्होंने चंगी तरह कर लिया ब्लेंड। ब्लेंड इन्हों ये करना भी जिहड़ा देखो मैं क्लीन कर रही हूँ ना थोड़ा जिहा कलर फैल गया सीगा ब्लेंडिंग ब्रश तो बिना, बाकी जिवें तुहानू सैट लगदा उवें कर सकदे हो। हाँ जी आप गल कर रहे थे भी जिहड़ा तुसीं कॉफी कलर जिहा लाया ना आईलिड के उपर उहदे नाल ब्लेंड कर लेना है कलर नूं तां जो ये कलर दोनों अलग अलग ना लगन। उस तो बाद थोड़ा जिहा कलर जिहड़ा आप क्रीज़ से लगाया ना एक अख दे मेकअप करिया किदां दा लग रहा, मतलब दूजी अख दे भी आप जिहड़ा मेकअप करांगे, तो ये तुसीं कॉफी कलर लै लेना क्योंकि जिहड़ा आप क्रीज़ से कलर लाया सी ना वो थोड़ा जिहा लिड के उपर गिर जाता, तो फिर जिहड़ा आप क्रीज़ से कलर लाया सी वो थोड़ा जिहा लाइट हो जाता, इस करके दूजी यार कलर थोड़ा डार्क करने वास्ते दूजी यार लगा सकते हो कॉफी कलर।
ਤੁਸੀਂ ਕਹਿ ਦਿੰਦੇ ਜੀ ਮੈਂ ਥੋੜ੍ਹਾ ਤੇਜ਼ ਬੋਲਦੀ ਹਾਂ, ਐਕਚੁਲੀ ਵੀਡੀਓ ਇੰਨੀ ਤੇਜ਼ ਹੁੰਦੀ ਹੈ ਅਤੇ ਮੈਂ ਸਾਰੇ ਸਟੈਪ ਤੁਹਾਨੂੰ ਬਰੀਕੀ ਨਾਲ ਦੱਸਣਾ ਚਾਹੁੰਦੀ ਹੁੰਦੀ ਹਾਂ, ਮੇਰੀ ਆਦਤ ਹੀ ਹੈ, ਮੈਂ ਹਰ ਇੱਕ ਗੱਲ ਡਿਟੇਲ ਦੇ ਵਿੱਚ ਅਤੇ ਬਰੀਕੀ ਨਾਲ ਦੱਸਦੀ ਹਾਂ। ਅਤੇ ਜੇ ਮੈਂ ਵੀਡੀਓ ਨੂੰ ਥੋੜ੍ਹਾ ਫਾਸਟ ਨਹੀਂ ਕਰਦੀ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਵੀ ਤੁਸੀਂ ਕਹੋਗੇ ਵੀ ਦੀਦੀ ਨੇ ਇੰਨੀ ਵੀਡੀਓ ਲੰਬੀ ਕਰਤੀ, ਅਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਤੇਜ਼ ਬੋਲ ਕੇ ਤੁਹਾਨੂੰ ਹਰ ਇੱਕ ਗੱਲ ਡਿਟੇਲ ਦੇ ਵਿੱਚ ਦੱਸ ਦਿੰਦੇ। ਦੇਖੋ ਜੀ ਉੱਪਰੋਂ ਜਿਵੇਂ ਕਰੀਜ਼ ਦੇ ਉੱਪਰੋਂ ਮੈਂ ਬਰੱਸ਼ ਲੈ ਕੇ ਆ ਰਹੀ ਹਾਂ, ਉਹਦੇ ਨਾਲ ਉਸੇ ਤਰ੍ਹਾਂ ਮਿਲਾਉਣਾ ਆਪਾਂ ਨੀਚੇ ਵਾਟਰ ਲਾਈਨ ਦੇ ਔਰੇਂਜ ਜਾਂ ਕਲਰ ਹੈ ਜਿਹੜਾ ਡਰੋਅ ਕਰਨਾ ਹੈ, ਜਿੱਥੇ ਆਪਾਂ ਕਾਜਲ ਦਾ ਯੂਜ਼ ਕਰਦੇ। ਇਹ ਬਹੁਤ ਜ਼ਰੂਰੀ ਹੁੰਦਾ, ਵੈਸੇ ਤਾਂ ਆਪਸ਼ਨਲ ਹੈ, ਜੇਕਰ ਤੁਹਾਨੂੰ ਪਸੰਦ ਹੈ ਤਾਂ ਇਸ ਤਰ੍ਹਾਂ ਮਤਲਬ ਤੁਸੀਂ ਆਈਜ਼ ਨੂੰ ਕ੍ਰੀਏਟ ਕਰ ਸਕਦੇ ਹੋ, ਨਹੀਂ ਤੁਸੀਂ ਸਕਿੱਪ ਕਰ ਸਕਦੇ ਹੋ ਇਕੱਲੇ ਕਾਜਲ ਨਾਲ, ਤੁਹਾਨੂੰ ਪਹਿਲਾਂ ਕਹਿੰਦੇ ਹੁੰਦੇ ਕੰਮ ਚਲਾ ਸਕਦੇ ਹੋ, ਸੋਹਣਾ ਲੱਗਦਾ, ਬਟ ਕਾਜਲ ਨੂੰ ਸਮਝ ਕਰ ਲਓ ਥੋੜ੍ਹਾ ਜਿਹਾ। ਹੁਣ ਆਪਾਂ ਲਾਵਾਂਗੇ ਲੋਸ਼ਨ, ਜੋ ਵੀ ਤੁਸੀਂ ਫੇਸ 'ਤੇ ਮੋਇਸਚਰਾਈਜ਼ਰ ਲਗਾਉਂਦੇ ਹੋ, ਅਤੇ ਆਪਾਂ ਕੋਈ ਪ੍ਰਾਈਮਰ ਦਾ ਯੂਜ਼ ਨਹੀਂ ਕੀਤਾ। ਦੇਖੋ ਧਿਆਨ ਨਾਲ ਆਪਾਂ ਇੱਥੇ ਲਗਾਇਆ ਕੰਸੀਲਰ, ਆਪਾਂ ਪਹਿਲਾਂ ਹੀ ਆਈਜ਼ ਦੇ ਨੀਚੇ ਲਗਾ ਲਿਆ ਸੀਗਾ ਜਦੋਂ ਆਪਾਂ ਆਈ ਮੇਕਅਪ ਕਰਨ ਤੋਂ ਪਹਿਲਾਂ ਆਈਜ਼ ਨੂੰ ਸੈੱਟ ਕੀਤਾ ਸੀ ਨਾ, ਅਤੇ ਉੱਥੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਵੀ ਇਹ ਕੰਸੀਲਰ ਜਿਹੜਾ ਆਪਾਂ ਪਹਿਲਾਂ ਹੀ ਆਈਜ਼ ਨੂੰ ਡਾਰਕ ਸਪੋਟ ਜੋ ਵੀ ਆਪਣੀ ਪ੍ਰੋਬਲਮ ਹੈਗੀ ਆ ਮਾਊਥ ਦੇ ਆਸ ਪਾਸ, ਪਹਿਲਾਂ ਹੀ ਕੰਸੀਲਰ ਆਪਾਂ ਲਗਾ ਕੇ ਫੇਸ ਨੂੰ ਸੈੱਟ ਕਰ ਲੈਣਾ। ਉਸ ਤੋਂ ਬਾਅਦ ਜਿਹੜਾ ਮੇਬਲੀਨ ਦਾ ਫਿਟ ਮੀ ਫਾਊਂਡੇਸ਼ਨ ਹੈ ਮੇਰੇ ਕੋਲ, ਵੈਸੇ ਤਾਂ ਫਾਊਂਡੇਸ਼ਨ ਥੋੜ੍ਹਾ ਜਿਹਾ ਇੱਕ ਪੰਪ ਹੀ ਯੂਜ਼ ਕਰਦੇ ਹੁੰਦੇ ਹਾਂ, ਬਟ ਆਪਾਂ ਕਰ ਰਹੇ ਹਾਂ ਫੰਕਸ਼ਨ ਵਾਸਤੇ ਮੇਕਅਪ ਲੁੱਕ ਕ੍ਰੀਏਟ ਜਾਂ ਕਰਵਾ ਚੌਥ ਵਾਸਤੇ, ਅਤੇ ਥੋੜ੍ਹਾ ਜਿਹਾ ਲੱਗਣਾ ਵੀ ਚਾਹੀਦਾ ਨਾ ਵੇਖਣ ਵਾਲੇ ਨੂੰ ਵੀ ਆਪਾਂ ਮੇਕਅਪ ਕੀਤਾ, ਅਤੇ ਆਪਾਂ ਮਤਲਬ ਸਾਰਿਆਂ 'ਚੋਂ ਐਂ ਬ੍ਰਾਈਟ ਇਹ ਵੀ ਲੱਗਣੇ ਚਾਹੀਦੇ ਆ, ਜ਼ਿਆਦਾ ਵੀ ਨਹੀਂ ਆਪਾਂ ਫਾਊਂਡੇਸ਼ਨ ਲਾਵਾਂਗੇ। ਅਤੇ ਮਤਲਬ ਕਿ ਇੱਕ ਪੰਪ ਅਤੇ ਉਸ ਤੋਂ ਅੱਧਾ ਕੁ ਪੰਪ ਆਪਾਂ ਫਾਊਂਡੇਸ਼ਨ ਦਾ ਇਹਦੇ ਵਿੱਚੋਂ ਲੈ ਲਿਆ, ਉਸ ਤੋਂ ਬਾਅਦ ਡੋਟਸ ਦੇ ਵਿੱਚ ਆਪਾਂ ਫੇਸ 'ਤੇ ਫਾਊਂਡੇਸ਼ਨ ਲਗਾ ਲਾਂਗੇ ਬਰੀਕ ਬਰੀਕ ਡੋਟਸ ਵਿੱਚ, ਚੰਗੀ ਤਰ੍ਹਾਂ ਸਾਰੇ ਫੇਸ 'ਤੇ ਤੁਸੀਂ ਸੈੱਟ ਕਰ ਲੈਣਾ ਫਾਊਂਡੇਸ਼ਨ ਨੂੰ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਜਿਹੜਾ ਬਿਊਟੀ ਬਲੈਂਡਰ ਹੈ ਨਾ ਉਹਦੀ ਮਦਦ ਨਾਲ ਆਪਾਂ ਇਹਨੂੰ ਸੈੱਟ ਕਰਾਂਗੇ, ਅਤੇ ਮੈਂ ਤੁਹਾਨੂੰ ਨਾ ਬਰੀਕੀ ਨਾਲ ਇੱਥੇ ਦੱਸੂਂਗੀ ਵੀ ਫਾਊਂਡੇਸ਼ਨ ਨੂੰ ਕਿਵੇਂ ਸੈੱਟ ਕਰਨਾ ਹੈ। ਜੇ ਤੁਸੀਂ ਗਲਤ ਤਰੀਕੇ ਨਾਲ ਵੀ ਫਾਊਂਡੇਸ਼ਨ ਨੂੰ ਸੈੱਟ ਕਰ ਲਉਂਗੇ ਨਾ, ਤੁਹਾਡਾ ਜਿਹੜਾ ਫੇਸ ਆ ਉਹ ਬਿਲਕੁਲ ਹੈ ਜਿਹੜਾ ਮੇਕਅਪ ਹੈ ਵਧੀਆ ਨਹੀਂ ਲੱਗਣਾ, ਜਿਵੇਂ ਕੇਕੀ ਜਾਂ ਮੇਕਅਪ ਬਣ ਜਾਂਦਾ ਨਾ, ਜਿਵੇਂ ਆਪਾਂ ਕਹਿੰਦੇ ਪੇਪੜੀਆਂ ਜਾਂ ਬਣ ਕੇ ਮੇਕਅਪ ਲੈਣ ਲੱਗ ਜਾਂਦਾ, ਉਸ ਤਰ੍ਹਾਂ ਬਣ ਜਾਂਦਾ, ਅਤੇ ਮੇਕਅਪ ਕਾਲਾ ਵੀ ਹੋ ਜਾਂਦਾ ਜੇ ਸਹੀ ਤਰੀਕੇ ਨਾਲ ਆਪਾਂ ਯੂਜ਼ ਨਹੀਂ ਕਰਦੇ। ਅਤੇ ਤੁਸੀਂ ਨਾ ਚੰਗੀ ਤਰ੍ਹਾਂ ਦੇਖੋ ਇਸ ਤਰ੍ਹਾਂ, ਵੈਸੇ ਨਾ ਤੁਹਾਨੂੰ ਡਿਟੇਲ ਦੇ ਵਿੱਚ ਇੱਥੇ ਪਤਾ ਨਹੀਂ ਲੱਗਣਾ, ਬਟ ਫਿਰ ਵੀ ਮੈਂ ਵੀਡੀਓ ਨੂੰ ਫਾਸਟ ਨਹੀਂ ਕੀਤਾ, ਅਤੇ ਮੈਂ ਨਾ ਡਿਟੇਲ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਜਿੱਥੇ ਤੁਸੀਂ ਬਿਊਟੀ ਬਲੈਂਡਰ ਨਾਲ ਟੈਪ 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 ਕਰ ਰਹੇ ਹੋ ਨਾ, ਉੱਥੇ ਉੱਥੇ ਹੀ ਟੈਪ ਟੈਪ ਕਰਨਾ, ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜਾ ਫਾਊਂਡੇਸ਼ਨ ਹੈ ਤੁਸੀਂ ਡੋਟਸ ਦੇ ਵਿੱਚ ਬਰੀਕ ਬਰੀਕ ਡੋਟਸ ਦੇ ਵਿੱਚ ਲਗਾਉਣਾ, ਇਸ ਤਰ੍ਹਾਂ ਦੇਖੋ ਟੈਪ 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 ਕਰਦੇ, ਥੋੜ੍ਹਾ ਦਬਾਅ ਪਾ ਕੇ ਬਿਊਟੀ ਬਲੈਂਡਰ 'ਤੇ। ਬਾਕੀ ਮੈਂ ਡਿਟੇਲ ਦੇ ਵਿੱਚ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗੀ ਵੀ ਫਾਊਂਡੇਸ਼ਨ ਨੂੰ ਕਿਵੇਂ ਸੈੱਟ ਕਰਨਾ। ਇਸ ਤਰ੍ਹਾਂ ਜਦੋਂ ਆਪਾਂ ਫਾਊਂਡੇਸ਼ਨ ਲਾਵਾਂਗੇ ਨਾ, ਤੁਸੀਂ ਅੱਜ ਵਾਲੀ ਲੁੱਕ ਦੇ ਵਿੱਚ ਦੇਖਿਆ ਵੀ ਹੋਊਗਾ ਵੀ ਜਿਹੜਾ ਫਾਊਂਡੇਸ਼ਨ ਆਪਣਾ ਕਿੰਨੀ ਵਧੀਆ ਤਰ੍ਹਾਂ ਜਿਹੜਾ ਬਲੈਂਡ ਹੋਇਆ। ਅਤੇ ਕਈ ਲੋਕਾਂ ਦੇ ਆਪਾਂ ਦੇਖਦੇ ਹੁੰਦੇ ਨਾ, ਉਹਨਾਂ ਨੇ ਮੇਕਅਪ ਕਿੰਨਾ ਸੋਹਣਾ ਕੀਤਾ ਹੁੰਦਾ ਅਤੇ ਲੱਗਦਾ ਵੀ ਨਹੀਂ ਹੁੰਦਾ ਵੀ ਮੇਕਅਪ ਕੀਤਾ, ਅਤੇ ਆਪਾਂ ਕਹਿੰਦੇ ਉਹ ਕਿੰਨੇ ਮਤਲਬ ਬ੍ਰਾਈਟ ਬ੍ਰਾਈਟ ਜੇ ਅਤੇ ਕਿੰਨੇ ਵਾਈਟ ਵਾਈਟ ਜੇ ਲੱਗਦੇ ਆ, ਮਤਲਬ ਵਾਈਟ ਨਹੀਂ, ਵਾਈਟ ਤਾਂ ਫਾਊਂਡੇਸ਼ਨ ਆਪਣੀ ਸਕਿੰਨ ਨਾਲ ਮੈਚ ਹੁੰਦਾ, ਵੀ ਕਿੰਨੇ ਬ੍ਰਾਈਟ ਜੇ ਲੱਗਦੇ ਆ, ਬਿਲਕੁਲ ਹੀ ਨਹੀਂ ਲੱਗਦਾ ਉਹਨਾਂ ਦੇ ਫੇਸ 'ਤੇ ਵੀ ਫਾਊਂਡੇਸ਼ਨ ਲਗਾਇਆ, ਉਹ ਚੰਗੀ ਤਰ੍ਹਾਂ ਫਾਊਂਡੇਸ਼ਨ ਨੂੰ ਸੈੱਟ ਕਰਦੇ ਹੁੰਦੇ। ਸੋ ਤੁਸੀਂ ਫਾਊਂਡੇਸ਼ਨ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਜੀ, ਲਓ ਮੈਂ ਫਾਊਂਡੇਸ਼ਨ ਹੈ ਜਿਹੜਾ ਸੈੱਟ ਕਰ ਲਿਆ। ਬਾਕੀ ਤੁਸੀਂ ਕਮੈਂਟ ਕਰਕੇ ਜੋ ਵੀ ਪੁੱਛਣਾ ਪੁੱਛ ਸਕਦੇ ਹੋ ਜੀ ਕਮੈਂਟ ਬਾਕਸ ਦੇ ਵਿੱਚ, ਕਮੈਂਟ ਬਾਕਸ ਹੈ ਜਿਹੜਾ ਕਮੈਂਟ ਕਰਨ ਵਾਸਤੇ ਬਣਿਆ, ਤੁਸੀਂ ਜ਼ਰੂਰ ਕਮੈਂਟ ਕਰਕੇ ਮੇਰੇ ਨਾਲ ਜੋ ਵੀ ਸੁਜੈਸ਼ਨ ਹੁੰਦੇ ਆ ਜਾਂ ਜੋ ਵੀ ਪੁੱਛਣਾ ਹੁੰਦਾ ਜ਼ਰੂਰ ਮੇਰੇ ਨਾਲ ਤੁਸੀਂ ਜਿਹੜੇ ਸ਼ੇਅਰ ਕਰਿਆ ਕਰੋ ਜੀ, ਆਪਣੇ ਜੋ ਵੀ ਵਿਚਾਰ ਹੁੰਦੇ ਉਹ ਵੀ ਸ਼ੇਅਰ ਕਰਿਆ ਕਰੋ, ਜੋ ਪੁੱਛਣਾ ਹੁੰਦਾ ਉਹ ਵੀ ਪੁੱਛਿਆ ਕਰੋ। ਨੈਕਸਟ ਇਸ ਤੋਂ ਬਾਅਦ ਆਪਾਂ ਜਿਹੜਾ ਇਹ ਸੈੱਟ ਕਰਾਂਗੇ ਇੱਥੇ ਲੂਜ਼ ਪਾਊਡਰ ਫੇਸ 'ਤੇ, ਲੈਕਮੀ ਦਾ ਲੂਜ਼ ਪਾਊਡਰ ਲੈਤਾ, ਕੋਈ ਵੀ ਲੂਜ਼ ਪਾਊਡਰ ਲੈ ਸਕਦੇ ਹੋ, ਜਿੱਥੇ ਜਿੱਥੇ ਮੈਂ ਫੇਸ 'ਤੇ ਸੈੱਟ ਕਰਨੀ ਇੱਥੇ ਇੱਥੇ ਆਪਾਂ ਲੂਜ਼ ਪਾਊਡਰ ਨੂੰ ਜਿਹੜਾ ਸੈੱਟ ਕਰਨਾ। ਮੈਂ ਕੋਈ ਵੀ ਜਿਹੜਾ ਸਟੈਪ ਹੈ ਮੇਕਅਪ ਦਾ ਸਕਿੱਪ ਨਹੀਂ ਕਰਦੀ ਹੁੰਦੀ, ਕੋਈ ਲੰਘਾਉਂਦੀ ਨਹੀਂ ਹੁੰਦੀ, ਇਸ ਕਰਕੇ ਮੈਂ ਤੁਹਾਡੇ ਨਾਲ ਹਰ ਇੱਕ ਜਿਹੜੀ ਗੱਲ ਹੈ ਬਰੀਕੀ ਨਾਲ ਡਿਟੇਲ ਦੇ ਵਿੱਚ ਸ਼ੇਅਰ ਕਰਦੀ ਹੁੰਦੀ ਹਾਂ ਵੀ ਤੁਹਾਨੂੰ ਵਧੀਆ ਪਤਾ ਲੱਗ ਜਾਏ ਅਤੇ ਤੁਸੀਂ ਸੋਹਣਾ ਤੋਂ ਸੋਹਣਾ ਜਿਹੜਾ ਆਪਣੀ ਲੁੱਕ ਨੂੰ ਕ੍ਰੀਏਟ ਕਰ ਸਕੋ। ਹੁਣ ਆਪਾਂ ਕਾਜਲ ਦਾ ਯੂਜ਼ ਕਰਾਂਗੇ, ਲੈਕਮੀ ਦਾ ਕਾਜਲ ਲੈ ਰਹੀ ਹਾਂ ਮੈਂ ਇੱਥੇ, ਤੁਸੀਂ ਕੋਈ ਵੀ ਕਾਜਲ ਜਿਹੜਾ ਯੂਜ਼ ਕਰਦੇ ਹੋ ਤੁਹਾਨੂੰ ਵਧੀਆ ਲੱਗਦਾ ਉਹ ਕਾਜਲ ਲੈ ਸਕਦੇ ਹੋ। ਕਾਜਲ ਆਪਾਂ ਆਈਜ਼ ਦੇ ਵਿੱਚ ਨਾ ਥੋੜ੍ਹਾ ਮੋਟਾ ਮੋਟਾ ਲਗਾਵਾਂਗੇ, ਜ਼ਿਆਦਾ ਮੋਟਾ ਨਹੀਂ ਲਗਾਵਾਂਗੇ। ਉਸ ਤੋਂ ਬਾਅਦ ਇਹ ਹੈਗਾ ਸਮਜਿੰਗ ਬ੍ਰੱਸ਼, ਤੁਹਾਨੂੰ ਈਜ਼ਲੀ ਹੈ ਜਿਹੜਾ ਇਹ ਸ਼ਾਇਦ 90 ਰੁਪਏ ਦਾ 80 ਰੁਪਏ ਦਾ ਮਿਲ ਜੂਗਾ ਤੁਹਾਨੂੰ ਸਮਜਿੰਗ ਬ੍ਰੱਸ਼, ਤੁਸੀਂ ਲੈ ਸਕਦੇ ਹੋ। ਇਹ ਮੇਰੇ ਕੋਲ ਸ਼ਾਇਦ ਮੈਨੂੰ ਬ੍ਰਾਂਡ ਨਹੀਂ ਪਤਾ ਕਿਹੜੇ ਬ੍ਰਾਂਡ ਦਾ। ਉਸ ਤੋਂ ਬਾਅਦ ਇਹਨੂੰ ਮੈਂ ਨਾ ਵੀਡੀਓ ਫਾਸਟ ਕਰਦੀ ਹਾਂ, ਬਟ ਸਮਜਿੰਗ ਜਿਹੜੀ ਕਰਨੀ ਹੈ ਤੁਸੀਂ ਬਿਲਕੁਲ ਹਲਕੇ ਹੱਥਾਂ ਨਾਲ ਅਤੇ ਹੌਲੀ ਹੌਲੀ ਕਰਨੀ ਹੈ। ਉਸ ਤੋਂ ਬਾਅਦ ਆਪਾਂ ਜਿਹੜਾ ਪਾਊਡਰ ਲਗਾਇਆ ਸੀ, ਦੇਖੋ ਉਹਨੂੰ 10 ਮਿੰਟ 7 ਮਿੰਟ ਲਗਾ ਕੇ ਰੱਖਣਾ ਜਿੰਨਾ ਚਿਰ ਆਪਾਂ ਸਾਰਾ ਮੇਕਅਪ ਕਰਦੇ ਸੀ, ਅਤੇ ਵੀਡੀਓ ਕਰਤੀ ਹੈ ਫਾਸਟ 7-8 ਮਿੰਟਾਂ ਬਾਅਦ ਆਪਾਂ ਜਿਹੜਾ ਲੂਜ਼ ਪਾਊਡਰ ਉਹਨੂੰ ਬ੍ਰੱਸ਼ ਦੀ ਮਦਦ ਨਾਲ ਐਕਸਟਰਾ ਜਿਹੜਾ ਡਸਟ ਆਊਟ ਕਰਤਾ ਝਾੜਤਾ, ਕਿਉਂਕਿ ਉਹ ਚੰਗੀ ਤਰ੍ਹਾਂ ਜਿਹੜਾ ਸੈੱਟ ਹੋ ਗਿਆ ਆਪਣੇ ਫੇਸ 'ਤੇ।
ਕਈ ਲੋਕਾਂ ਨੂੰ ਲਿਕੁਇਡ ਆਈਲਾਈਨਰ ਯੂਜ਼ ਕਰਨ ਤੋਂ ਡਰ ਲੱਗਦਾ, ਮੈਨੂੰ ਵੀ ਬਹੁਤ ਡਰ ਲੱਗਦਾ ਹੁੰਦਾ ਸੀ ਕਿਉਂਕਿ ਉਹ ਜਿਹੜਾ ਲਿਕੁਇਡ ਆਈਲਾਈਨਰ ਹੁੰਦਾ ਨਾ ਉਹ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਸਾਰੇ ਹਾਏ ਆਈਜ਼ ਮੇਕਅਪ ਨਾ ਖਰਾਬ ਹੋ ਜੇ, ਆਪਣੀ ਆਈਜ਼ 'ਤੇ ਫੈਲ ਨਾ ਜਾਵੇ, ਸੋ ਇਸ ਕਰਕੇ ਤੁਸੀਂ ਸਕੈਚ ਵਾਲਾ ਆਈਲਾਈਨਰ ਯੂਜ਼ ਕਰ ਸਕਦੇ ਹੋ। ਸਕੈਚ ਵਾਲਾ ਆਈਲਾਈਨਰ ਤੁਹਾਨੂੰ ਮੈਂ ਦੱਸਿਆ ਹੀ ਸੀਗਾ, ਸ਼ਾਇਦ ਇੱਕ ਵੀਡੀਓ ਬਣਾਈ ਸੀ, ਜੇ ਤੁਹਾਨੂੰ ਨਹੀਂ ਵੀ ਪਤਾ ਮੈਂ ਦੱਸ ਦਿੰਦੀ ਹਾਂ, 80-90 ਰੁਪਏ ਦਾ ਜਿਹੜਾ ਇਹ 180-90 ਰੁਪਏ ਦਾ ਮਿਲ ਜੂਗਾ ਕਿਸੇ ਵੀ ਬ੍ਰਾਂਡ ਦਾ, ਕੋਈ ਵੀ ਸਕੈਚ ਆਈਲਾਈਨਰ ਵਧੀਆ ਜਿਹਾ ਲੈ ਸਕਦੇ ਹੋ। ਸਕੈਚ ਆਈਲਾਈਨਰ ਨਾਲ ਨਾ ਤੁਹਾਨੂੰ ਆਈਲਾਈਨਰ ਲਗਾਉਣਾ ਈਜ਼ੀ ਹੋ ਜਾਂਦਾ। ਦੇਖੋ ਇੱਥੇ ਆਪਾਂ ਵਿੰਗਡ ਆਈਲਾਈਨਰ ਦੀ ਕ੍ਰੀਏਟ ਕਰ ਰਹੇ, ਕਿਉਂਕਿ ਕਈ ਲੋਕਾਂ ਨੂੰ ਲੋਕ ਕਹਿ ਦਿੰਦੇ ਵੀ ਵਿੰਗ ਸਾਨੂੰ ਇਸ ਤਰ੍ਹਾਂ ਕ੍ਰੀਏਟ ਕਰਨੇ ਵਧੀਆ ਨਹੀਂ ਲੱਗਦੇ, ਅਤੇ ਤੁਸੀਂ ਬਸ ਜਿੱਥੋਂ ਤੱਕ ਆਪਣੀ ਆਈਜ਼ ਹੈ ਜਿਵੇਂ ਕਿ ਇੱਧਰ ਕਾਜਲ ਲਗਾਉਣੇ ਹੁੰਦੇ ਆਪਾਂ ਕੋਰਨਰ ਤੱਕ, ਉੱਥੋਂ ਤੱਕ ਹੀ ਆਈਲਾਈਨਰ ਲਗਾ ਸਕਦੇ ਹੋ। ਚਾਹੋ ਤਾਂ ਥੋੜ੍ਹੀ ਸ਼ੇਪ ਬਣਾ ਸਕਦੇ ਹੋ, ਥੋੜ੍ਹਾ ਜਿਹਾ ਮੋਟਾ ਆਈਲਾਈਨਰ ਲਗਾਵਾਂਗੇ, ਆਪਾਂ ਜ਼ਿਆਦਾ ਮੋਟਾ ਵੀ ਨਹੀਂ ਲਗਾਇਆ, ਜ਼ਿਆਦਾ ਪਤਲਾ ਵੀ ਨਹੀਂ ਲਗਾਇਆ, ਥੋੜ੍ਹਾ ਜਿਹਾ ਮੋਟੇ ਆਈਲਾਈਨਰ ਦਾ ਟ੍ਰੈਂਡ ਹੈ, ਬਟ ਆਪਾਂ ਜ਼ਿਆਦਾ ਮੋਟਾ ਨਹੀਂ ਲਗਾਇਆ, ਬਿਲਕੁਲ ਨੈਚੁਰਲ ਜੀ ਲੁੱਕ ਕ੍ਰੀਏਟ ਕੀਤੀ ਆ। ਉਸ ਤੋਂ ਬਾਅਦ ਦੋਨੋਂ ਆਈਜ਼ 'ਤੇ ਆਪਾਂ ਆਈਲਾਈਨਰ ਲਗਾ ਲਾਂਗੇ, ਬਹੁਤ ਈਜ਼ੀ ਹੈ। ਸਕੈਚ ਵਾਲਾ ਆਈਲਾਈਨਰ ਲਓ ਜੇਕਰ ਤੁਸੀਂ ਬਿਗਿਨਰ ਹੋ, ਮੇਕਅਪ ਕਰਨਾ ਸਟਾਰਟ ਕੀਤਾ ਹੁਣੇ। ਉਸ ਤੋਂ ਬਾਅਦ ਆਪਾਂ ਮਸ਼ਕਾਰਾ ਯੂਜ਼ ਕਰਾਂਗੇ, ਮਸ਼ਕਾਰਾ ਜਿਹੜਾ ਆਪਾਂ ਇਹ ਲੈਕਮੀ ਦਾ ਲੈ ਰਹੇ ਹਾਂ, ਇਸ ਤਰ੍ਹਾਂ ਤੁਸੀਂ ਨੀਚੇ ਵੀ ਹੈ ਜਿਹੜਾ ਵਾਟਰ ਲਾਈਨ 'ਤੇ ਮਸ਼ਕਾਰਾ ਯੂਜ਼ ਕਰਨਾ। ਉਸ ਤੋਂ ਬਾਅਦ ਆਪਣਾ ਪ੍ਰੋਪਰ ਜਿਹੜਾ ਮੇਕਅਪ ਹੋ ਚੁੱਕਿਆ ਜੀ, ਹੁਣ ਮੈਂ ਤੁਹਾਨੂੰ ਆਪਣੀਆਂ ਆਈਬ੍ਰੋਜ਼ ਨੂੰ ਡਰਾਅ ਕਰਨ ਤੋਂ ਬਾਅਦ ਮਿਲਦੀ ਹੈ। ਮੇਰੇ ਕੋਲ ਲੈਕਮੀ ਦੀ ਪੈਨਸਿਲ ਆ, ਅਤੇ ਆਪਾਂ ਆਈਬ੍ਰੋਜ਼ ਦੀ ਥੋੜ੍ਹੀ ਜਿਹੀ ਸ਼ੇਪ ਬਣਾਉਣੀ, ਅੱਜ ਮੇਰਾ ਦਿਲ ਕੀਤਾ ਵੀ ਥੋੜ੍ਹੀ ਜਿਹੀ ਸ਼ੇਪ ਬਣਾਈਏ ਆਈਬ੍ਰੋਜ਼ ਦੀ, ਉਸ ਤੋਂ ਬਾਅਦ ਮਿਲਦੇ ਹਾਂ। ਲਓ ਜੀ ਆਈਬ੍ਰੋਜ਼ ਦੀ ਸ਼ੇਪ ਆਪਾਂ ਬਣਾ ਲਈ, ਅਤੇ ਇਸ ਤਰ੍ਹਾਂ ਹੁਣ ਆਪਾਂ, ਕਿਉਂਕਿ ਬਲੈਕ ਪੈਨਸਿਲ ਆ ਮੇਰੇ ਕੋਲ ਲੈਕਮੀ ਦੀ, ਜੇ ਮੇਰੇ ਕੋਲ ਬਰਾਊਨ ਹੁੰਦੀ ਤਾਂ ਆਪਾਂ ਬਰਾਊਨ ਪਾਊਡਰ ਨਾਲ ਜਾਂ ਪੈਲਟ ਨਾਲ ਫਿਲ ਕਰ ਲੈਂਦੇ। ਹੁਣ ਆਪਾਂ ਇੱਥੇ ਬਲੈਕ ਆਈ ਸ਼ੈਡੋ ਲਵਾਂਗੇ, ਅਤੇ ਇਹ ਜਿਹੜਾ ਐਂਗੂਲਰ ਬ੍ਰੱਸ਼ ਹੈ ਬਹੁਤ ਵਧੀਆ, ਇਹ ਤੁਸੀਂ ਇਹ ਖਰੀਦ ਸਕਦੇ ਹੋ ਆਪਣੀ ਆਈਬ੍ਰੋਜ਼ ਨੂੰ ਫਿਲ ਕਰਨ ਵਾਸਤੇ, ਤੁਹਾਨੂੰ ਇਹ 90 ਰੁਪਏ ਦਾ ਮਿਲ ਜੂਗਾ, ਅਤੇ 100 ਰੁਪਏ ਦਾ ਜਾਂ 90 ਰੁਪਏ ਦਾ। ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਜਿਹੜਾ ਆਈਬ੍ਰੋਜ਼ ਨੂੰ ਫਿਲ ਕਰਾਂਗੇ ਬਲੈਕ ਆਈ ਸ਼ੈਡੋ ਨਾਲ, ਅਤੇ ਬਾਕੀ ਤੁਸੀਂ ਜੋ ਵੀ ਡਿਟੇਲ ਦੇ ਵਿੱਚ ਆਈਬ੍ਰੋਜ਼ ਬਾਰੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੇਰੇ ਚੈਨਲ 'ਤੇ ਆਈਬ੍ਰੋਜ਼ ਵਾਲੀ ਵੀਡੀਓ ਮਿਲ ਜੂਗੀ, ਜਾਂ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਮੈਂ ਥੋੜ੍ਹੀ ਥੋੜ੍ਹੀ ਸ਼ੇਪ ਜ਼ਿਆਦਾ ਬਣਾ ਲਈ ਸੀ, ਬਟ ਬਾਅਦ ਵਿੱਚ ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਸੋਹਣੀ ਨਹੀਂ ਲੱਗੀ, ਅਤੇ ਮੈਨੂੰ ਥੋੜ੍ਹਾ ਜਿਹਾ ਸੈੱਟ ਕਰ ਲਿਆ, ਬਟ ਫਿਰ ਵੀ ਥੋੜ੍ਹੀ ਥੋੜ੍ਹੀ ਸ਼ੇਪ ਬਣਾਈ ਹੈ ਮੈਂ, ਕਿਉਂਕਿ ਸ਼ੇਪ ਵਾਲੀਆਂ ਜਿਹੜੀਆਂ ਆਈਬ੍ਰੋਜ਼ ਆ ਬਹੁਤ ਸੋਹਣੀਆਂ ਲੱਗਦੀਆਂ। ਦੇਖੋ ਦੋਨੋਂ ਆਈਬ੍ਰੋਜ਼ ਬਿਲਕੁਲ ਨੈਚੁਰਲ ਲੱਗ ਰਹੀਆਂ ਨੇ। ਉਸ ਤੋਂ ਬਾਅਦ ਆਪਾਂ ਬਲੱਸ਼ ਦਾ ਯੂਜ਼ ਕਰਾਂਗੇ, ਬਲੱਸ਼ ਨਾਲ ਵੀ ਇਕੱਲੀ ਨਾ ਬਸ ਆਪਣਾ ਇਹ ਲਿਪਸਟਿਕ ਲਗਾ ਕੇ ਮੇਕਅਪ ਹੈ ਜਿਹੜਾ ਪ੍ਰੋਪਰ ਕੰਪਲੀਟ ਹੈ। ਟੈਪ ਜ਼ਰੂਰ ਕਰਨਾ ਬਲੱਸ਼ ਲਗਾ ਕੇ, ਤੁਸੀਂ ਇਸ ਤਰ੍ਹਾਂ ਐਕਸਟਰਾ ਬਲੱਸ਼ ਝਾੜਨੀ ਹੈ, ਜ਼ਿਆਦਾ ਬਲੱਸ਼ ਆਪਾਂ ਲਗਾ ਲਾਂਗੇ ਤਾਂ ਫਿਰ ਆਪਣਾ ਜ਼ਿਆਦਾ ਹੀ ਮੇਕਅਪ ਲੱਗੂਗਾ ਫੇਸ 'ਤੇ। ਇਸ ਤਰ੍ਹਾਂ ਸਮਾਈਲ ਕਰਦੇ ਹੋਏ ਉੱਪਰ ਵੱਲ ਨੂੰ ਬਲੱਸ਼ ਨੂੰ ਲੈ ਕੇ ਜਾਣਾ। ਉਸ ਤੋਂ ਬਾਅਦ ਦੋਨੋਂ ਗੱਲਾਂ 'ਤੇ ਆਪਾਂ ਬਲੱਸ਼ ਦਾ ਯੂਜ਼ ਕਰ ਲਾਂਗੇ, ਜਿਵੇਂ ਮੈਂ ਤੁਹਾਨੂੰ ਦੱਸ ਰਹੀ ਸੀ ਹਾਂ ਵੀ ਬਲੱਸ਼ ਨਾਲ ਵੀ ਇਕੱਲੀ ਨਾ ਇਹ ਮੇਕਅਪ ਕੰਪਲੀਟ ਹੈ ਆਪਣਾ ਲਿਪਸਟਿਕ ਲਗਾ ਕੇ, ਅਤੇ ਬਟ ਮੈਂ ਤਾਂ ਹਾਈਲਾਈਟਰ ਦਾ ਯੂਜ਼ ਕਰਦੀ ਹੁੰਦੀ ਹਾਂ। ਕਰਵਾ ਚੌਥ ਵਾਸਤੇ ਆਪਾਂ ਲੁੱਕ ਕ੍ਰੀਏਟ ਕਰ ਰਹੇ ਹਾਂ, ਜਾਂ ਨਿਊਲੀ ਮੈਰਿਡ ਗਰਲਸ ਇਹ ਮੇਕਅਪ ਕਰ ਰਹੀਆਂ ਨੇ, ਤਾਂ ਤੁਸੀਂ ਹਾਈਲਾਈਟਰ ਦਾ ਅਤੇ ਜੋ ਵੀ ਬਰੌਂਜਰ ਦਾ ਜਾਂ ਕੰਟੋਰਿੰਗ ਯੂਜ਼ ਕਰੋ। ਅਤੇ ਜੇ ਨਹੀਂ ਤੁਸੀਂ ਇਸ ਤਰ੍ਹਾਂ ਮੇਕਅਪ ਕਰਨਾ ਤਾਂ ਤੁਸੀਂ ਕਿਸੇ ਵੈਡਿੰਗ 'ਤੇ ਜਾ ਰਹੇ ਹੋ, ਜੇ ਤੁਸੀਂ ਕਾਲਜ ਗਰਲ ਹੋ ਤਾਂ ਤੁਸੀਂ ਇਸ ਤਰ੍ਹਾਂ ਜਿਹੜਾ ਕੱਲੀ ਬਲੱਸ਼ ਨਾਲ ਮੇਕਅਪ ਕੰਪਲੀਟ ਹੋ ਸਕਦਾ, ਅਤੇ ਲਾਈਟ ਹੀ ਲਿਪਸਟਿਕ ਦਾ ਯੂਜ਼ ਕਰ ਸਕਦੇ ਹੋ, ਬਹੁਤ ਸੋਹਣਾ ਲੱਗਦਾ। ਅਤੇ ਚਲੋ ਜੀ ਹੁਣ ਆਪਾਂ ਬਲੱਸ਼ ਲਗਾ ਲਈਏ, ਤੁਸੀਂ ਨੋਜ਼ 'ਤੇ ਵੀ ਬਲੱਸ਼ ਲਗਾ ਸਕਦੇ ਹੋ, ਨੋਜ਼ 'ਤੇ ਬਲੱਸ਼ ਲਗਾਈ ਬਹੁਤ ਸੋਹਣੀ ਲੱਗਦੀ ਹੈ। ਇਸ ਤਰ੍ਹਾਂ ਤੁਸੀਂ ਨੋਜ਼ 'ਤੇ ਬਲੱਸ਼ ਲਗਾ ਕੇ ਅਤੇ ਇਸ ਤਰ੍ਹਾਂ ਨਾਲ ਜਿਹੜਾ ਇਹਨਾਂ ਦੇ ਮਿਕਸ ਕਰ ਦੇਣਾ ਗੱਲਾਂ 'ਤੇ ਜਿੱਥੇ ਬਲੱਸ਼ ਲਗਾਈ ਹੈ। ਕਈ ਜੋ ਸਟਾਈਲ ਹੁੰਦੇ ਆ ਬਲੱਸ਼ ਲਗਾਉਣ ਦੇ, ਮੈਂ ਕੋਸ਼ਿਸ਼ ਕਰੂੰਗੀ ਤੁਹਾਡੇ ਨਾਲ ਸ਼ੇਅਰ ਕਰਾਂ, ਜਿਵੇਂ ਵੀ ਤੁਸੀਂ ਬਲੱਸ਼ ਤੁਹਾਨੂੰ ਵਧੀਆ ਲੱਗਦੀ ਹੈ ਉਵੇਂ ਲਗਾ ਸਕਦੇ ਹੋ, ਬਟ ਨੋਜ਼ 'ਤੇ ਬਲੱਸ਼ ਲਗਾਈ ਬਹੁਤ ਸੋਹਣੀ ਲੱਗਦੀ ਹੈ। ਜ਼ਿਆਦਾ ਨਾ ਲਗਾਓ, ਹਲਕੀ ਜਿਹੀ ਲਗਾਓ ਬਸ, ਹਲਕੀ ਹਲਕੀ ਜਿਹੀ, ਬ੍ਰੱਸ਼ 'ਤੇ ਦੁਬਾਰੇ ਬਲੱਸ਼ ਨਾ ਲਗਾਓ। ਜਿਹੜੀ ਬਲੱਸ਼ ਗੱਲਾਂ 'ਤੇ ਆਪਾਂ ਯੂਜ਼ ਕੀਤੀ ਆ, ਬਸ ਉਹੀ ਬ੍ਰੱਸ਼ ਨਾਲ ਥੋੜ੍ਹਾ ਥੋੜ੍ਹਾ ਨੋਜ਼ 'ਤੇ ਜਿਹੜੀ ਬਲੱਸ਼ ਦਾ ਯੂਜ਼ ਕਰ ਲਓ। ਉਸ ਤੋਂ ਬਾਅਦ ਹੁਣ ਇਹ ਆਪਣੀ ਜਿਹੜੀ ਲੁੱਕ ਹੈ ਬਹੁਤ ਸੋਹਣੀ ਹੈ, ਜਿਹੜੀ ਕੰਪਲੀਟ ਹੋ ਚੁੱਕੀ ਹੈ, ਬਿਲਕੁਲ ਨੈਚੁਰਲ ਲੱਗ ਰਹੀ ਹੈ, ਜ਼ਿਆਦਾ ਹੀ ਨਹੀਂ ਲੱਗ ਰਿਹਾ ਵੀ ਆਪਾਂ ਮੇਕਅਪ ਕੀਤਾ। ਉਸ ਤੋਂ ਬਾਅਦ ਹੁਣ ਆਪਾਂ ਕੰਟੋਰਿੰਗ ਕਰਾਂਗੇ ਫੇਸ ਦੀ, ਅਤੇ ਲਓ ਜੀ ਹੁਣ ਆਪਾਂ ਕੰਟੋਰਿੰਗ ਕਰ ਲਾਂਗੇ ਦੋਨੋਂ ਚਿਕਸ ਦੇ ਉੱਪਰ, ਅਤੇ ਜੋ ਵੀ ਫੇਸ 'ਤੇ ਆਪਾਂ ਨੋਜ਼ 'ਤੇ ਕੰਟੋਰਿੰਗ ਕਰਨੀ ਆ, ਫੋਰਹੈਡ 'ਤੇ ਸਾਰੀ ਕੰਟੋਰਿੰਗ ਕਰ ਲਾਂਗੇ। ਬਸ ਤੁਹਾਡਾ ਫਾਊਂਡੇਸ਼ਨ ਹੈ ਜਿਹੜਾ ਚੰਗੀ ਤਰ੍ਹਾਂ ਸੈੱਟ ਹੋਣਾ ਚਾਹੀਦਾ, ਉਸ ਤੋਂ ਬਾਅਦ ਜੋ ਵੀ ਤੁਸੀਂ ਅਪਲਾਈ ਕਰ ਦਿਓ ਨਾ ਫੇਸ 'ਤੇ ਉਹ ਚੰਗੀ ਤਰ੍ਹਾਂ ਬਲੈਂਡ ਹੋ ਜਾਂਦਾ। ਸੋ ਹੁਣ ਆਪਣੇ ਫੇਵਰੇਟ ਹਾਈਲਾਈਟਰ ਦੀ ਵਾਰੀ ਆ ਗਈ ਜੀ, ਅਤੇ ਹਾਈਲਾਈਟ ਕਰਾਂਗੇ ਆਪਾਂ ਨੋਜ਼ ਨੂੰ, ਅਤੇ ਆਪਣੀਆਂ ਗੱਲਾਂ ਨੂੰ, ਅਤੇ ਲਿਪਸ ਨੂੰ, ਅਤੇ ਆਪਾਂ ਫੋਰਹੈਡ ਨੂੰ। ਸੋ ਨੋਜ਼ 'ਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਹਾਈਲਾਈਟਿੰਗ ਕਰਨੀ। ਉਸ ਤੋਂ ਬਾਅਦ ਆਪਾਂ ਜਿਹੜੀ ਬ੍ਰਾਊ ਬੋਨ ਹੈ ਉਹਨੂੰ ਆਪਾਂ ਹਾਫ ਨੂੰ ਹਾਈਲਾਈਟ ਕਰਨਾ ਹੁੰਦਾ, ਤਾਂ ਜੋ ਆਪਣੀਆਂ ਜਿਹੜੀਆਂ ਬਰਾਊਜ਼ ਹੁੰਦੀਆਂ ਨੇ ਉਹ ਬਹੁਤ ਸੋਹਣੀਆਂ ਲੱਗਣ ਅਤੇ ਹਾਈਲਾਈਟ ਹੋ ਜਾਣ। ਸੋ ਇਸ ਤਰ੍ਹਾਂ ਮੈਂ ਇਹ ਵੀ ਵੀਡੀਓ ਜਿਹੜੀ ਕਲਿੱਪ ਫਾਸਟ ਨਹੀਂ ਕੀਤੀ, ਤੁਸੀਂ ਧਿਆਨ ਨਾਲ ਦੇਖ ਲਓ। ਕਿਸੇ ਵੀ ਫਿੰਗਰ ਦੀ ਮਦਦ ਨਾਲ, ਜ਼ਿਆਦਾ ਆਪਾਂ ਹਾਈਲਾਈਟਰ ਨਹੀਂ ਲਗਾਉਣਾ ਫਿੰਗਰ 'ਤੇ, ਇਸ ਤਰ੍ਹਾਂ ਆਪਾਂ ਹਲਕੇ ਹੱਥਾਂ ਨਾਲ ਜਿਹੜਾ ਆਪਣੀ ਬਰਾਊਜ਼ ਨੂੰ ਜਿਹੜਾ
ਬਹੁਤ ਵਧੀਆ ਇਹਦੀ ਜਿਹੜੀ ਸ਼ੇਡ ਹੈ ਅਤੇ ਮੈਨੂੰ ਇਹਦੀ ਪੈਕਿੰਗ ਵੀ ਬਹੁਤ ਵਧੀਆ ਲੱਗੀ, ਬਿਲਕੁਲ ਕਿਊਟ ਜੀ ਪੈਕਿੰਗ ਹੈ, ਬਿਲਕੁਲ ਛੋਟੀ ਜੀ, ਬਹੁਤ ਵਧੀਆ ਕਲਰ ਹੈ, ਬਿਲਕੁਲ ਨੈਚੁਰਲ ਲੁੱਕ ਦਿੰਦੀ ਹੈ, ਇਹ ਨਹੀਂ ਲੱਗਦਾ ਵੀ ਲਿਪਸਟਿਕ ਲਗਾਈ ਹੈ ਆਪਾਂ ਫੇਸ 'ਤੇ, ਬਿਲਕੁਲ ਨਾ ਲਿਪਸ 'ਤੇ ਜੇ ਤੁਸੀਂ ਹਲਕੀ ਹਲਕੀ ਜੀ ਟੈਪ ਕਰਕੇ ਲਗਾਉਂਦੇ ਹੋ ਨਾ, ਜੇ ਤੁਸੀਂ ਔਫਿਸ ਜਾਂਦੇ ਹੋ ਜਾਂ ਵੈਸੇ ਤੁਸੀਂ ਮਾਰਕੀਟ ਦੇ ਸ਼ੋਪਿੰਗ ਕਰ ਰਹੇ ਹੋ ਤਾਂ ਟੈਪ ਟੈਪ ਕਰਕੇ ਹਲਕੀ ਹਲਕੀ ਲਗਾਉਂਦੇ ਹੋ ਤਾਂ ਬਿਲਕੁਲ ਨੈਚੁਰਲ ਜੀ ਲੁੱਕ ਦਿੰਦੀ ਆ। ਸੋ ਆਪਾਂ ਪਾਰਟੀ ਮੇਕਅਪ ਕਰ ਰਹੇ ਹਾਂ ਇਸ ਕਰਕੇ ਜਿਹੜੀ ਆਪਾਂ ਥੋੜ੍ਹੀ ਜਿਹੀ ਇਹਨੂੰ ਡਾਰਕ ਹੀ ਲਗਾਵਾਂਗੇ। ਬਹੁਤ ਸੋਹਣੀ ਸ਼ੇਡ ਹੈ, ਬਹੁਤ ਸੋਹਣਾ ਕਲਰ ਹੈ ਅਤੇ ਬਿਲਕੁਲ ਮੈਟ ਫਿਨਿਸ਼ ਲਿਪਸਟਿਕ ਹੈ ਇਹ। ਮੈਨੂੰ ਪਈ ਹੈ ਜੀ 295 ਦੀ, ਯਾਨੀ ਕਿ 295 ਰੁਪਏ ਦੀ ਪੈ ਗਈ ਇਹ, ਵੈਸੇ 300 ਉਹਦਾ ਪ੍ਰਿੰਟ ਰੇਟ ਹੈ। ਅਤੇ ਲਓ ਜੀ ਮੈਂ ਜਿਹੜਾ ਮੇਕਅਪ ਹੈ ਕਰ ਲਿਆ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਇਹ ਮੇਕਅਪ, ਕਿਉਂਕਿ ਇੱਕ ਲਾਈਟ ਜਿਹਾ ਮੇਕਅਪ ਹੈ, ਜ਼ਿਆਦਾ ਡਾਰਕ ਆਪਾਂ ਆਈ ਸ਼ੈਡੋ ਦਾ ਯੂਜ਼ ਨਹੀਂ ਕੀਤਾ, ਨਾ ਹੀ ਡਾਰਕ ਲਿਪਸਟਿਕ ਦਾ। ਬਰਾਊਨ ਜਦੋਂ ਆਪਾਂ ਆਈਜ਼ ਕ੍ਰੀਏਟ ਕਰਦੇ ਹਾਂ ਨਾ, ਬਰਾਊਨ ਮੇਕਅਪ ਕਰਦੇ ਹਾਂ ਆਈਜ਼ 'ਤੇ, ਤਾਂ ਉਹਦੇ ਨਾਲ ਬਰਾਊਨ ਲਿਪਸਟਿਕ ਬਹੁਤ ਜ਼ਿਆਦਾ ਖਿਲਦੀ ਆ, ਬਹੁਤ ਸੋਹਣੀ ਲੱਗਦੀ ਹੈ, ਕੋਂਬੀਨੇਸ਼ਨ ਵਧੀਆ ਬਣ ਜਾਂਦਾ। ਵੈਸੇ ਤਾਂ ਸਾਰਿਆਂ ਕੋਲ ਇਹ ਲਿਪਸਟਿਕ ਹੁੰਦੀ ਹੁੰਦੀ ਆ ਬਰਾਊਨ ਕਲਰ ਦੀ, ਅਤੇ ਮੇਕਅਪ ਬਹੁਤ ਸੋਹਣਾ ਲੱਗ ਰਿਹਾ ਜੀ, ਮੇਰਾ ਦਿਲ ਕਰਦਾ ਵੀ ਮੈਂ ਫਟਾਫਟ ਹੈ ਜਿਹੜੇ ਮਤਲਬ ਕੱਪੜੇ ਚੇਂਜ ਕਰਾਂ, ਅਤੇ ਉਸ ਤੋਂ ਬਾਅਦ ਆਪਣੇ ਜਿਹੜੀਆਂ ਫੋਟੋਜ਼ ਆ ਕਲਿੱਕ ਕਰਾਂ, ਸੈਲਫੀਜ਼ ਕਲਿੱਕ ਕਰਾਂ, ਮੈਨੂੰ ਬਹੁਤ ਸੋਹਣੀਆਂ ਲੱਗਦੀਆਂ। ਜਦੋਂ ਵੀ ਮੈਂ ਕੋਈ ਵੀ ਲੁੱਕ ਕ੍ਰੀਏਟ ਕਰਦੀ ਨਾ, ਮੈਂ ਬਹੁਤ ਜ਼ਿਆਦਾ ਫੋਟੋਜ਼ ਕਲਿੱਕ ਕਰ ਦਿੰਦਾ ਆਪਣਾ, ਅਤੇ ਹੁਣ ਮੇਰਾ ਦਿਲ ਕਰਦਾ ਵੀ ਮੈਂ ਬਹੁਤ ਜ਼ਿਆਦਾ ਫੋਟੋਆਂ ਖਿੱਚਾਂ, ਕਿਉਂਕਿ ਮੈਨੂੰ ਇਹ ਲੁੱਕ ਹੈ ਮੈਂ ਫਸਟ ਟਾਈਮ ਕ੍ਰੀਏਟ ਕੀਤੀ ਹੈ, ਅਤੇ ਮੈਨੂੰ ਇੰਨੀ ਸੋਹਣੀ ਲੱਗ ਰਹੀ ਹੈ ਨਾ। ਮੈਂ ਬਰਾਊਨ ਜਿਹੜੀ ਇਹ ਆਈਜ਼ ਵਾਲੀ ਲੁੱਕ ਹੈ ਕਦੇ ਤੁਹਾਡੇ ਨਾਲ ਪਹਿਲਾਂ ਸ਼ੇਅਰ ਨਹੀਂ ਕੀਤੀ, ਮੈਂ ਇਸ ਕਰਕੇ ਇਹ ਲੁੱਕ ਸ਼ੇਅਰ ਕੀਤੀ ਹੈ ਜੀ, ਕਿਉਂਕਿ ਕਈ ਲੋਕਾਂ ਨੂੰ ਨਹੀਂ ਪਸੰਦ ਹੁੰਦਾ ਫੇਕ ਆਈ ਲੈਸ਼ਿਜ਼ ਲਗਾਉਣੀਆਂ, ਕਈ ਵਾਰ ਆਪਾਂ ਨੂੰ ਕੰਫਰਟੇਬਲ ਨਹੀਂ ਲੱਗਦਾ ਹੁੰਦਾ ਵੀ ਆਪਾਂ ਬਹੁਤ ਜ਼ਿਆਦਾ ਮੇਕਅਪ ਕਰੀਏ, ਸ਼ਿਮਰ ਵਾਲੇ ਆਈ ਸ਼ੈਡੋ ਲਗਾਈਏ, ਜਾਂ ਬਹੁਤ ਜ਼ਿਆਦਾ ਫੇਸ 'ਤੇ ਮੇਕਅਪ ਕਰੀਏ, ਆਪਣਾ ਦਿਲ ਵੀ ਕਰਦਾ ਹੁੰਦਾ ਮੇਕਅਪ ਕਰਨ ਨੂੰ, ਅਤੇ ਫੇਕ ਆਈ ਲੈਸ਼ਿਜ਼ ਨਾ ਤਾਂ ਹਰ ਇੱਕ ਤੋਂ ਮਤਲਬ ਵੈਸੇ ਤਾਂ ਈਜ਼ੀ ਹੁੰਦੀਆਂ ਲਗਾਉਣੀਆਂ, ਪਰ ਕਈ ਵਾਰ ਲੋਕਾਂ ਦੇ ਮਨ 'ਚ ਡਰ ਹੁੰਦਾ ਵੀ ਪਤਾ ਨਹੀਂ ਅਸੀਂ ਲਗਾ ਸਕਾਂਗੇ ਜਾਂ ਨਹੀਂ, ਕਿਤੇ ਗਿਰ ਨਾ ਜਾਣ, ਸੋ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ, ਜਾਂ ਕਈ ਵਾਰ ਪਸੰਦ ਨਹੀਂ ਹੁੰਦਾ ਲਗਾਉਣੀਆਂ ਵੀ ਜੇ ਇੱਕ ਗਿਰ ਗਈ ਤਾਂ ਫਿਰ ਦੂਜੀ ਦਾ, ਸੋ ਕੰਫਰਟੇਬਲ ਨਹੀਂ ਰਹਿੰਦਾ ਹੁੰਦਾ ਅਗਲਾ। ਜੇ ਤਾਂ ਤੁਸੀਂ ਪ੍ਰੋਫੈਸ਼ਨਲ ਵੀ ਮੇਕਅਪ ਕਰਦੇ ਹੋ, ਵਧੀਆ ਮੇਕਅਪ ਕਰ ਲੈਂਦੇ ਹੋ, ਪੂਰਾ ਵੀ ਆਏ ਨਹੀਂ ਮੈਂ ਕਹਿੰਦੀ, ਕਿਉਂਕਿ ਮੈਨੂੰ ਲੱਗਦਾ ਵੀ ਅਸੀਂ ਬਾਹਲਾ ਵਧੀਆ ਮੇਕਅਪ ਨਹੀਂ ਕਰ ਸਕਦੇ, ਅਤੇ ਵੀ ਅਸੀਂ ਕੋਈ ਪੰਗਾ ਨਾ ਹੀ ਲਈਏ ਅਸੀਂ ਫੇਕ ਆਈਲੈਸ਼ਿਜ਼ ਵਾਲਾ, ਤਾਂ ਤੁਸੀਂ ਸਿਰਫ ਇਸ ਤਰ੍ਹਾਂ ਦਾ ਮੇਕਅਪ ਕਰ ਸਕਦੇ ਹੋ। ਆਈਲੈਨਰ ਦਾ ਯੂਜ਼ ਕੀਤਾ, ਆਈਜ਼ ਨੂੰ ਬਹੁਤ ਸੋਹਣਾ ਬਣਾ ਲਿਆ, ਇਹਦੇ ਨਾਲ ਤੁਹਾਡੀਆਂ ਆਈਜ਼ ਵੱਡੀਆਂ ਵੀ ਰੱਖਦੀਆਂ ਨੇ, ਬਹੁਤ ਵਧੀਆ ਹਾਈਲਾਈਟ ਹੁੰਦੀਆਂ ਨੇ, ਅਤੇ ਆਪਾਂ ਜਿਹੜਾ ਵੀ ਆਈਲੈਨਰ ਦਾ ਯੂਜ਼ ਕਰ ਲਿਆ, ਆਈਲੈਨਰ ਵੀ ਮੈਂ ਤੁਹਾਨੂੰ ਦੱਸਤਾ ਵੀ ਤੁਸੀਂ ਸਕੈਚ ਵਾਲਾ ਲਗਾ ਲੈਣਾ ਜੇਕਰ ਲਿਕੁਇਡ ਔਖਾ ਲੱਗਦਾ ਤੁਹਾਨੂੰ ਯੂਜ਼ ਕਰਨਾ, ਅਤੇ ਉਸ ਤੋਂ ਬਾਅਦ ਆਪਾਂ ਸਮਝ ਕਰ ਲੈਣਾ ਕਾਜਲ ਨੂੰ, ਸਮਜਿੰਗ ਬ੍ਰੱਸ਼ ਤੁਸੀਂ ਜ਼ਰੂਰ ਖਰੀਦ ਕੇ ਰੱਖੋ ਆਪਦੇ ਕੋਲ, ਉਸ ਤੋਂ ਬਾਅਦ ਆਪਾਂ ਮਸਕਾਰੇ ਦਾ ਯੂਜ਼ ਆ ਜਿਹੜਾ ਜ਼ਰੂਰ ਕਰਨਾ, ਮਸਕਾਰਾ ਤੁਹਾਨੂੰ ਆ ਜਿਹੜਾ ਜ਼ਰੂਰੀ ਹੁੰਦਾ ਯੂਜ਼ ਕਰਨਾ, ਕਿਉਂਕਿ ਮਸਕਾਰੇ ਤੋਂ ਬਿਨਾਂ ਜਿਹੜੀ ਲੁੱਕ ਆ ਉਹ ਇੰਨੀ ਵਧੀਆ ਨਹੀਂ ਆਉਂਦੀ ਆਈਜ਼ ਦੀ। ਬਾਕੀ ਆਪਣੇ ਜਦੋਂ ਆਈ ਮੇਕਅਪ ਕੀਤਾ ਹੁੰਦਾ ਜਿਹੜਾ ਪ੍ਰੋਡਕਟ ਆ ਉਹ ਆਪਣੇ ਆਈਲੈਸ਼ਿਜ਼ 'ਤੇ ਗਿਰੇ ਹੁੰਦੇ ਆ, ਡਿੱਗੇ ਹੁੰਦੇ ਆ, ਉਹਦੀ ਵਜ੍ਹਾ ਕਾਰਨ ਜਿਹੜੀਆਂ ਆਪਣੇ ਆਈਲੈਸ਼ਿਜ਼ ਸੋਹਣੀਆਂ ਹੋ ਜਾਂਦੀਆਂ। ਸੋ ਮਸਕਾਰਾ ਜਿਹੜਾ ਜ਼ਰੂਰ ਯੂਜ਼ ਕਰਿਆ ਕਰੋ ਜਦੋਂ ਵੀ ਆਈ ਮੇਕਅਪ ਕਰ ਲੈਂਦੇ ਹੋ, ਐਂਡ ਉਸ ਤੋਂ ਬਾਅਦ ਆਪਾਂ ਸਾਰਾ ਮੇਕਅਪ ਕਰ ਲਿਆ, ਜੇ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ, ਫਾਈਨਲ ਲੁੱਕ ਹੈ ਤੁਹਾਨੂੰ ਦਿਖਾਉਣੇ ਆ, ਪਲੀਜ਼ ਤੁਸੀਂ ਸਾਰੇ ਜਣੇ ਕੱਲ੍ਹ ਨੂੰ ਕਰਵਾ ਚਾਹੋ, ਅਤੇ ਇਹ ਵਾਲੀ ਲੁੱਕ ਹੈ ਜ਼ਰੂਰ ਕ੍ਰੀਏਟ ਕਰਿਓ। ਮੈਂ ਤੁਹਾਡੇ ਲਈ ਸਪੈਸ਼ਲੀ ਇਹ ਲੁੱਕ ਕ੍ਰੀਏਟ ਕੀਤੀ ਆ, ਵੈਸੇ ਮੈਂ ਨਾ ਬਹੁਤ ਜ਼ਿਆਦਾ ਬਿਜ਼ੀ ਸੀਗੀ 3-4 ਦਿਨਾਂ ਤੋਂ, ਮੈਂ ਇੰਨਾ ਜ਼ਿਆਦਾ ਬਿਜ਼ੀ ਸੀ ਨਾ, ਮੈਥੋਂ ਲੁੱਕ ਹੈ ਜਿਹੜੀ ਮੇਕਅਪ ਦੀ ਤੁਹਾਡੇ ਨਾਲ ਮਤਲਬ ਕੀਤੀ ਨਹੀਂ ਗਈ ਸੀ ਸ਼ੇਅਰ, ਫਿਰ ਮੈਨੂੰ ਲੱਗਿਆ ਵੀ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਹੈਵੀ ਹੈਵੀ ਮੇਕਅਪ ਲੁੱਕ ਤਾਂ ਮੈਂ ਸ਼ੇਅਰ ਕਰ ਲਈਆਂ, ਮੈਂ ਕਹਿੰਦੀ ਕੋਈ ਸੌਖੀ ਜੀ ਆ ਜਿਹੜੀ ਈਜ਼ੀ ਜੀ, ਅਤੇ ਬਿਲਕੁਲ ਸਿੰਪਲ ਜੀ ਵੀ ਲੱਗੀ, ਅਤੇ ਮੇਕਅਪ ਵੀ ਕੀਤਾ ਸੋਹਣਾ ਲੱਗੇ, ਵੀ ਇਸ ਤਰ੍ਹਾਂ ਦੀ ਲੁੱਕ ਆ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਇਸ ਕਰਕੇ ਮੈਂ ਫਟਾਫਟ ਘਰ ਦੇ ਕੰਮ ਧੰਦੇ ਅੱਜ ਸੁਬਾਹ ਜਲਦੀ ਨਿਬੇੜ 'ਤੇ, ਅਤੇ ਅੱਜ ਅੱਧੇ ਕੰਮ ਧੰਦੇ ਪਏ, ਮੈਂ ਕਿਹਾ ਚਲੋ ਕੋਈ ਨਾ ਫੇਰ ਕਰ ਲਾਂਗੇ, ਬਟ ਮੈਂ ਜਿਹੜੀ ਵੀਡੀਓ ਆ ਇਹ ਹੁਣ ਸ਼ੂਟ ਕਰ ਰਹੀ, ਅਤੇ ਤੁਹਾਡੇ ਤੱਕ ਬਣਾ ਕੇ ਵੀਡੀਓ ਇਹ ਮੈਂ ਸ਼ਾਮ ਤੱਕ ਪਹੁੰਚਾ ਦੇਣੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਤੱਕ ਇਹ ਵੀਡੀਓ, ਤੁਹਾਨੂੰ ਪਤਾ ਹੈ ਜੀ ਕਿੰਨੇ ਵਜੇ ਆ ਜਾਂਦੀ ਹੈ, ਸੋ ਜ਼ਰੂਰ ਇਸ ਲੁੱਕ ਨੂੰ ਕ੍ਰੀਏਟ ਕਰਿਓ, ਬਹੁਤ ਜ਼ਿਆਦਾ ਸੋਹਣੀ ਲੁੱਕ ਹੈ, ਅਤੇ ਬਿਲਕੁਲ ਵੀ ਦੇਖੋ ਤੁਹਾਨੂੰ ਐਂ ਨਹੀਂ ਲੱਗ ਰਿਹਾ ਵੀ ਕੈਮਰੇ ਦੇ ਵਿੱਚ, ਬਿਲਕੁਲ ਵੀ ਮੈਂ ਮਿਰਰ ਦੇ ਵਿੱਚ ਵੀ ਦੇਖ ਰਹੀ ਹਾਂ, ਬਿਲਕੁਲ ਵੀ ਨਹੀਂ ਲੱਗ ਰਿਹਾ ਵੀ ਮੈਂ ਬਹੁਤ ਜ਼ਿਆਦਾ ਮੇਕਅਪ ਕੀਤਾ ਜਾਂ ਫੇਸ 'ਤੇ ਕੁਛ ਲਗਾਇਆ। ਫਾਊਂਡੇਸ਼ਨ ਨੂੰ ਸਹੀ ਤਰੀਕੇ ਨਾਲ ਅਪਲਾਈ ਕਰਨਾ ਜੀ, ਸਾਰੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਤੁਸੀਂ ਜਿਹੜਾ ਇਸ ਮੇਕਅਪ ਨੂੰ ਅਪਲਾਈ ਕਰਨਾ। ਚਲੋ ਜੀ ਫਿਰ ਫਾਈਨਲ ਲੁੱਕ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੀ ਹੈ। ਅਤੇ ਲਓ ਜੀ ਇਹ ਹੈਗੀ ਆਪਣੀ ਫਾਈਨਲ ਲੁੱਕ, ਜਿਹੜਾ ਸੈੱਟ ਸੀਗਾ ਆਪਣਾ ਟਿੱਕੇ ਵਾਲਾ, ਉਹ ਵੀ ਆਪਣੀ ਜਿਹੜੀ ਕੁੜਤੀ ਦੇ ਨਾਲ ਆ ਸ਼ਰਟ ਦੇ ਨਾਲ ਆ ਮੈਚ ਕਰ ਗਿਆ। ਸੋ ਤੁਸੀਂ ਯਕੀਨ ਨਹੀਂ ਮੰਨਣਾ, ਇਹ ਮੇਰੀ ਫੇਵਰੇਟ ਸ਼ਰਟ ਹੈ, ਯਾਨੀ ਕਿ ਮੇਰਾ ਪੂਰਾ ਆਲ ਓਵਰ ਸੂਟ ਹੈ, ਮੇਰਾ ਫੇਵਰੇਟ ਸੀਗਾ, ਮੇਰੇ ਵਿਆਹ ਵੇਲੇ ਦਾ ਸੂਟ ਸੀ ਇਹ, ਅਤੇ ਮਤਲਬ ਕਿ ਕਾਫੀ ਟਾਈਮ ਪਹਿਲਾਂ ਮੇਰੇ ਆਉਣੋਂ ਹਟ ਗਿਆ ਸੀ ਇਹ ਸੂਟ, ਮੈਂ ਥੋੜ੍ਹੀ ਜਿਹੀ ਮੋਟੀ ਹੋਈ ਸੀ, ਬਟ ਉਸ ਤੋਂ ਬਾਅਦ ਮੈਂ ਵੇਟ ਲੋਸ ਕੀਤਾ ਆਪਣਾ, ਅਤੇ ਹੁਣ ਇਹ ਮੇਰੀ ਕੁੜਤੀ ਜਿਹੜੀ ਆਉਣ ਲੱਗ ਗਈ ਹੈ। ਬਟ ਕਾਫੀ ਟ੍ਰੈਂਡ ਚੇਂਜ ਹੋ ਗਿਆ, ਦੇਖੋ ਇੱਥੋਂ ਇਹਦੇ ਥੋੜ੍ਹੇ ਮੋਢੇ ਡਿੱਗ ਰਹੇ ਨੇ, ਪਰ ਇਹ ਪੁਰਾਣਾ ਸਟਿਚ ਕੀਤਾ ਹੋਇਆ ਸੂਟ ਹੈ, ਬਟ ਇਹ ਜਿਹੜੀ ਐਮਬਰਾਇਡਰੀ
ਜ਼ਰੂਰ ਹੈ ਜਿਹੜੀ ਕ੍ਰੀਏਟ ਕਰਿਓ। ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੀ ਲੁੱਕ ਹੈ ਜਿਹੜੀ ਮੇਰੀ ਕ੍ਰੀਏਟ ਕਰਕੇ ਦਿੰਦੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਜਿਹੜਾ ਮੈਂ ਮੇਕਅਪ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ, ਤੁਸੀਂ ਕਿਹੜੀ ਲੁੱਕ ਕ੍ਰੀਏਟ ਕੀਤੀ ਜਾਂ ਕਿਹੜੀ ਲੁੱਕ ਟਰਾਈ ਕੀਤੀ। ਅਤੇ ਜੋ ਵੀ ਤੁਹਾਨੂੰ ਜੇ ਕਿਸੇ ਸਮਾਨ ਬਾਰੇ ਕੋਈ ਕਨਫਿਊਜ਼ਨ ਹੁੰਦੀ ਹੈ ਨਾ, ਕੋਈ ਵੀ ਮੇਕਅਪ ਦਾ ਪ੍ਰੋਡਕਟ ਤੁਹਾਨੂੰ ਨਹੀਂ ਪਤਾ ਹੁੰਦਾ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾਂ ਤਾਂ ਪੁੱਛ ਸਕਦੇ ਹੋ। ਉਸ ਤੋਂ ਵਧੀਆ ਰਹੂਗਾ ਜੇਕਰ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਓਗੇ। ਮੈਂ ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਨਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਨੀਚੇ ਦੇ ਦੂੰਗੀ, ਤੁਸੀਂ ਉੱਥੋਂ ਜਾ ਕੇ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ। ਕੋਈ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਹੈਗਾ ਮੇਕਅਪ ਨੂੰ ਲੈ ਕੇ ਜਾਂ ਕੋਈ ਪ੍ਰੋਡਕਟ ਨੂੰ ਲੈ ਕੇ, ਉੱਥੇ ਜਿਹੜੀ ਮੈਥੋਂ ਤੁਸੀਂ ਆਪਣੀ ਜਾਣਕਾਰੀ ਲੈ ਸਕਦੇ ਹੋ, ਮੈਂ ਜ਼ਰੂਰ 100% ਤੁਹਾਡਾ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗੀ। ਚਲੋ ਜੀ, ਫਿਰ ਇਹ ਹੈਗੀ ਹੈ ਫਾਈਨਲ ਲੁੱਕ, ਅਤੇ ਮੈਂ ਫੋਟੋਜ਼ ਕਲਿੱਕ ਕਰ ਲਾਂ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨੈਕਸਟ ਵੀਡੀਓ ਨਾਲ ਮਿਲਾਂਗੇ। ਬਾਏ ਬਾਏ।